ਸਾਲ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਸੀਗਾ ਮੋਗਾ ਦੇ ਵਿੱਚ ਡਾਕਟਰ ਅਮਿਤ ਸੂਦ ਨੇ ਕੀਤਾ ਸੀਗਾ ਅਤੇ ਸਾਲ ਦੇ ਵਿੱਚ ਵਿੱਚ ਮੈਂ ਆਪਣਾ 30 ਕਿਲੋ ਵੇਟ ਘਟਾ ਚੁੱਕੀ ਹਾਂ ਜਿਹੜੀਆਂ ਮੈਨੂੰ ਦਿੱਕਤਾਂ ਪਰੇਸ਼ਾਨੀਆਂ ਸੀਗੀਆਂ ਹੁਣ ਉਹ ਮੈਨੂੰ ਕੁਛ ਵੀ ਨਹੀਂ ਹੈਗੀ ਕੋਈ ਪ੍ਰੋਬਲਮ ਨਹੀਂ ਮੈਂ ਬਿਲਕੁਲ ਜਿਸ ਤਰ੍ਹਾਂ ਕਹੋ ਕਿ ਬਿਲਕੁਲ ਸਹੀ ਹਾਂ ਪੋਚਾ ਵੀ ਲਗਾਉਣਾ ਹੁੰਦਾ ਨਾ ਹੁਣ ਮੈਂ ਗੋਡਿਆਂ ਦੇ ਲੱਤਾਂ ਪਰ ਬੈਠ ਕੇ ਲਗਾ ਲੈਂਦੀ ਹਾਂ ਪੋਚਾ ਵੀ ਸਫਾਈ ਕਰ ਲੈਂਦੀ ਹਾਂ ਪਹਿਲਾਂ ਮੈਨੂੰ ਮੇਰੇ ਕੋਲ ਨਹੀਂ ਹੁੰਦਾ ਸੀਗਾ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਮੈਂ ਫੋਨ 'ਤੇ ਕੋਂਟੈਕਟ ਕਰ ਲੈਂਦੀ ਹਾਂ ਟੀਮ ਨਾਲ ਨਮਸਕਾਰ ਮੇਰਾ ਨਾਮ ਰਜਨੀ ਹੈ ਮੈਂ ਲੁਧਿਆਣੇ ਤੋਂ ਆਈ ਹਾਂ ਸਾਲ ਪਹਿਲਾਂ ਮੇਰਾ ਆਪਰੇਸ਼ਨ ਹੋਇਆ ਸੀਗਾ ਮੋਗਾ ਦੇ ਵਿੱਚ ਡਾਕਟਰ ਅਮਿਤ ਸੂਦ ਨੇ ਕੀਤਾ ਸੀਗਾ ਅਤੇ ਸਾਲ ਦੇ ਵਿੱਚ ਵਿੱਚ ਮੈਂ ਆਪਣਾ 30 ਕਿਲੋ ਵੇਟ ਘਟਾ ਚੁੱਕੀ ਹਾਂ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਹੈ ਅੱਗੇ ਨਾਲੋਂ ਅਤੇ ਹੁਣ ਨਾਲੋਂ ਮੈਂ ਬਹੁਤ ਜ਼ਿਆਦਾ ਫਰਕ ਮਹਿਸੂਸ ਕੀਤਾ ਹੈ ਜਿਹੜੀਆਂ ਮੈਨੂੰ ਦਿੱਕਤਾਂ ਪਰੇਸ਼ਾਨੀਆਂ ਸੀਗੀਆਂ ਹੁਣ ਉਹ ਮੈਨੂੰ ਕੁਛ ਵੀ ਨਹੀਂ ਹੈਗੀ ਕੋਈ ਪ੍ਰੋਬਲਮ ਨਹੀਂ ਮੈਂ ਬਿਲਕੁਲ ਜਿਸ ਤਰ੍ਹਾਂ ਕਹੋ ਕਿ ਬਿਲਕੁਲ ਸਹੀ ਹਾਂ ਮੈਂ ਹੁਣ ਸਾਰੇ ਕੰਮ ਭੱਜ ਦੌੜ ਕੇ ਕਰਦੀ ਹਾਂ ਹਰ ਕੰਮ ਮਤਲਬ ਮੈਂ ਬਹੁਤ ਜਲਦੀ ਜਲਦੀ ਕਰ ਲੈਂਦੀ ਜਿਸ ਤਰ੍ਹਾਂ ਵੀ ਕੁਛ ਵੀ ਹੈ ਗੋਡਿਆਂ ਦੀ ਪ੍ਰੋਬਲਮ ਸੀਗੀ ਪੌੜੀਆਂ ਚੜ੍ਹਨ ਵੇਲੇ ਅਤੇ ਉਹ ਵੀ ਨਹੀਂ ਹੈਗੀ ਹੁਣ ਮੈਂ ਬਿਲਕੁਲ ਠੀਕ ਹਾਂ ਸਾਰੇ ਕੰਮ ਮੈਂ ਕਰਦੇ ਕਰਦੀ ਹਾਂ ਇੱਥੇ ਤੱਕ ਕਿ ਮੈਂ ਪੋਚਾ ਵੀ ਲਗਾਉਣਾ ਹੁੰਦਾ ਨਾ ਹੁਣ ਮੈਂ ਗੋਡਿਆਂ ਦੇ ਲੱਤਾਂ ਪਰ ਬੈਠ ਕੇ ਲਗਾ ਲੈਂਦੀ ਹਾਂ ਪੋਚਾ ਵੀ ਸਫਾਈ ਕਰ ਲੈਂਦੀ ਹਾਂ ਪਹਿਲਾਂ ਮੈਨੂੰ ਮੇਰੇ ਕੋਲ ਨਹੀਂ ਹੁੰਦਾ ਸੀਗਾ ਹੁਣ ਮੇਰੇ ਕੋਲ ਸਾਰੇ ਕੰਮ ਹੋ ਜਾਂਦੇ ਨੇ ਮੈਂ ਔਰ ਮੇਰੇ ਹਸਬੈਂਡ ਨੇ ਡਾਕਟਰ ਅਮਿਤ ਸੂਦ ਨਾਲ ਕੋਂਟੈਕਟ ਕੀਤਾ ਫਿਰ ਅਸੀਂ ਇੱਥੇ ਆਏ ਫਿਰ ਉਹਨਾਂ ਨੇ ਆਪਰੇਟ ਮੇਰਾ ਕੀਤਾ ਹੈਗਾ ਫਿਰ ਉਸ ਤੋਂ ਬਾਅਦ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਔਰ ਆਪਣਾ ਜਿਸ ਤਰ੍ਹਾਂ ਕਹੋ ਵੀ ਆਪਣਾ ਹੋਸਪਿਟਲ 'ਚ ਆਉਂਦੇ ਹਾਂ ਜਿਹੜਾ ਆਪਰੇਟ ਤੋਂ ਬਾਅਦ ਫੋਲੋਅਪ ਹੁੰਦੇ ਨੇ ਫੋਲੋਅਪ ਕਰਨ ਵਾਲੀ ਜਿਹੜੀ ਟੀਮ ਹੈ ਬਹੁਤ ਅੱਛੀ ਹੈਗੀ ਆਪਣੇ ਹੋਸਪਿਟਲ ਦੇ ਸਾਰੇ ਮੈਂਬਰ ਬਹੁਤ ਅੱਛੇ ਹੈਗੇ ਨੇ ਇਹ ਡਾਕਟਰ ਸਾਹਿਬ ਵੱਲੋਂ ਫ੍ਰੀ ਹੀ ਫੋਲੋਅਪ ਕੀਤਾ ਜਾਂਦਾ ਹੈਗਾ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਮੈਂ ਫੋਨ 'ਤੇ ਕੋਂਟੈਕਟ ਕਰ ਲੈਂਦੀ ਹਾਂ ਟੀਮ ਨਾਲ ਬਲਕਿ ਉਹ ਵੀ ਮੈਨੂੰ ਹਰ 15-20 ਦਿਨ ਬਾਅਦ ਫੋਨ ਕਰਕੇ ਮੇਰੀ ਦਿੱਕਤ ਪਰੇਸ਼ਾਨੀ ਮਤਲਬ ਪੁੱਛਦੇ ਰਹਿੰਦੇ ਨੇ ਵੀ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਮਤਲਬ ਸਾਰੀ ਟੀਮ ਜਿਸ ਤਰ੍ਹਾਂ ਕੋ ਵੀ ਮਿਲਨਸਾਰ ਹੈਗੇ ਨੇ ਸਭ ਮਿਲਨਸਾਰ ਹੈ ਕੋਈ ਦਿੱਕਤ ਪਰੇਸ਼ਾਨੀ ਹੋਏ ਕੁਛ ਹੋਏ ਉਹ ਫੋਨ ਉਸੇ ਵਕਤ ਅਟੈਂਡ ਕਰਦੇ ਨੇ ਯਾਨੀ ਕਿ ਹਾਂ ਵੀ ਤੁਹਾਨੂੰ ਬਾਅਦ 'ਚ ਫੋਨ ਕਰਦੇ ਇਸ ਤਰ੍ਹਾਂ ਦੀ ਗੱਲ ਕੋਈ ਵੀ ਨਹੀਂ ਹੈ ਟੀਮ ਮੈਂਬਰ ਸਾਰੇ ਬਹੁਤ ਹੀ ਅੱਛੇ ਹੈਗੇ ਨੇ ਅਗਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੋਰ ਵੀ ਹੈਗੀ ਹੈ ਮੇਰੇ ਭੈਣ ਭਰਾ ਨੂੰ ਉਹ ਵੀ ਇੱਥੇ ਆ ਕੇ ਡਾਕਟਰ ਅਮਿਤ ਸੂਦ ਨੂੰ ਮਿਲ ਸਕਦੇ ਨੇ ਓਕੇ ਡਾਕਟਰ ਅਮਿਤ ਸੂਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮੱਚ